ਇੱਕ ਗੱਲੋਂ ਤਾਂ ਇਹ ਨਤਮਸਤਕ ਹੋਣ ਆਏ ਆ, ਜਿੱਥੇ ਅੱਜ 3 ਦਿਨ ਤੋਂ ਸੰਗਤਾਂ ਨੇ ਬੜੀ ਅਮਨ ਸ਼ਾਂਤੀ ਨਾਲ, ਬੜੇ ਪ੍ਰੇਮ ਸ਼ਰਧਾ ਭਾਵਨਾ ਨਾਲ ਇੱਥੇ ਦਰਸ਼ਨ ਕੀਤੇ ਆ। ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਜਿਹੜਾ ਸਲਾਨਾ ਜਨਮ ਦਿਹਾੜਾ, ਉਹ ਮਨਾਇਆ ਗਿਆ। ਔਰ ਨਾਲ ਦੀ ਨਾਲ ਅੱਜ ਇੱਥੇ ਪਹੁੰਚਣ ਦਾ ਕਾਰਨ ਜਿਹੜੀਆਂ ਸਾਡੀਆਂ ਹਮਖਿਆਲੀ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਹੈ, ਸੰਗਤ ਪਹੁੰਚੀ ਹੈ। ਜਿਹੜੀ ਕੌਮ ਹੁੰਦੀ ਹੈ, ਕੌਮ ਦੇ ਵਿੱਚ ਕੁਛ ਗੱਲਾਂ ਇਹੋ ਜਿਹੀਆਂ ਹੈ ਜਿਹੜੀਆਂ, ਜਿਨ੍ਹਾਂ ਦਾ ਰੋਸ ਵਾਜਬ ਹੁੰਦਾ ਹੈ, ਅਤੇ ਉਹਨੂੰ ਕਲੀਅਰ ਕਰਨ ਵਾਸਤੇ ਕੌਮ ਜਿਹੜੀ ਆ ਉਸ ਘਟਨਾ ਵਾਲੇ ਥਾਂ 'ਤੇ ਪਹੁੰਚਦੀ ਹੈ। ਜਿਸ ਤਰੀਕੇ ਨਾਲ ਅੱਜ ਇੱਥੇ ਪਹੁੰਚੇ ਹਾਂ, ਇਹ ਪਹਿਲੀ ਵਾਰ ਇੱਥੋਂ ਦੀ ਮੈਨੇਜਮੈਂਟ, ਇੱਥੋਂ ਦੀ ਕਮੇਟੀ ਨੇ ਇਹ ਸਾਬਤ ਕੀਤਾ ਹੈ ਕਿ ਉਹ ਜਿਹੜਾ 18ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਕਿੰਨਾ ਜ਼ਹਿਰ ਉਗਲਦੇ ਆ। ਸੋ ਮੈਂ ਸਮਝਦਾ ਹਾਂ ਕਿ ਜੇ ਸਾਡੀਆਂ ਸੰਪਰਦਾਵਾਂ ਜਾਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਇਸ ਤਰ੍ਹਾਂ ਕਰਨਗੀਆਂ, ਤਾਂ ਫਿਰ RSS BJP ਹਕੂਮਤ ਤਾਂ ਸਾਨੂੰ ਅੱਗੇ ਹੀ ਨਿਸ਼ਾਨੇ 'ਤੇ ਲਈ ਫਿਰਦੀ ਹੈ। ਫਿਰ ਸਾਨੂੰ ਅਸੀਂ ਵਿਸ਼ਵਾਸ ਕਿਹਦੇ 'ਤੇ ਕਰੀਏ? ਗੋਲਕਾਂ ਤਾਂ ਇਹਨਾਂ ਰੱਖੀਆਂ ਹੈ, ਕੌਮ ਦਾ ਪੈਸਾ ਇਹਨਾਂ ਨੂੰ ਚਾਹੀਦਾ ਹੈ, ਪਰ ਇਹਨਾਂ ਅੰਮ੍ਰਿਤ ਛਕਾਉਣਾ ਨਹੀਂ, ਇਹਨਾਂ ਨੇ ਨਸ਼ੇ ਵੱਲੋਂ ਬੰਦ ਨਹੀਂ ਕਰਨਾ। ਇਕੱਲੀਆਂ ਗੋਲਕਾਂ ਦੇ ਨਾਲ ਇਹਨਾਂ ਨੂੰ ਇਹ ਵੀ ਤਕਲੀਫ ਹੈ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੱਤਵਾਦੀ ਹੈ, ਇਹ ਸਾਬਤ ਕਰਨਾ ਚਾਹੁੰਦੇ ਹੈ। ਸੋ ਇਹਨਾਂ ਨੇ ਕੱਲ੍ਹ ਦੀ ਪਰਸੋਂ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਮੁਤਾਬਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਪਹਿਲੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ, ਅਤੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਏ ਹੈ, ਜਿਨ੍ਹਾਂ ਨੇ ਰੂਸ, ਬਰਤਾਨੀਆ ਅਤੇ ਭਾਰਤ ਦੀ ਗੌਰਮੈਂਟ ਨੂੰ ਮੂਹਦੇ ਮੂੰਹ ਮੋੜ ਕੇ 72 ਘੰਟੇ ਉਹਨਾਂ ਨੇ ਮੁਕਾਬਲਾ ਕੀਤਾ ਅਤੇ 72 ਗੋਲੀਆਂ ਆਪਣੇ ਸੀਨੇ 'ਚ ਖਾਧੀਆਂ। ਸੋ ਉਹਨਾਂ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਨਹੀਂ ਆਉਣ ਦਿੱਤਾ। ਐਸੇ ਮਹਾਨ ਸ਼ਹੀਦ ਨੇ ਉਹ ਤਰਜਮਾਨੀ ਕੀਤੀ ਜਿਹੜੀ 6ਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਸੀ, ਅਤੇ ਫਿਰ ਇਹੋ ਜਿਹੇ ਯੋਧੇ ਨੂੰ ਇੱਥੋਂ ਤਸਵੀਰ ਲਾ ਕੇ ਅਤੇ ਐਸ ਬੁਰੇ ਤਰੀਕੇ ਨਾਲ ਉੱਥੋਂ ਦੇ ਜਿਹੜੇ ਨੌਜਵਾਨ ਸੇਵਾ ਕਰਦੇ ਆ, ਬਾਬਾ ਸਰੂਪ ਸਿੰਘ ਅਤੇ ਉਹਨਾਂ ਦੀ ਸਾਰੀ ਟੀਮ ਨਿਸ਼ਕਾਮ ਸੇਵਾ ਜੋੜਿਆਂ ਦੀ ਗੰਢਾਈ ਦੀ ਪਾਲਸ਼ ਦੀ ਕਰਦੀ ਹੈ, ਅਤੇ ਉਹਨਾਂ ਨੂੰ ਬੁਰੀ ਤਰੀਕੇ ਨਾਲ ਉਹਨਾਂ ਦਾ ਟੈਂਟ ਪੁੱਟ ਕੇ ਸੁੱਟਿਆ ਹੈ ਕਿ ਇੱਥੇ ਨਹੀਂ ਲੱਗਣ ਦੇਣਾ, ਤੁਸੀਂ ਪਰਮਿਸ਼ਨ ਮਨਜ਼ੂਰੀ ਨਹੀਂ ਲਈ, ਅਤੇ ਇੱਥੇ ਸੰਤ ਗਿਆਨੀ ਜਰਨੈਲ ਸਿੰਘ ਦੀ ਫੋਟੋ ਕਹਿੰਦਾ ਨਹੀਂ ਲੱਗਣੀ ਚਾਹੀਦੀ। ਉਹ ਅਸੀਂ ਕਾਰਨ ਪੁੱਛਣ ਆਏ ਹਾਂ ਕਿ ਤੇਰਾ ਵੱਟ ਅਤੇ ਵਿਰੋਧ ਕੀ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ, ਜੇ ਹੈ ਤਾਂ ਫਿਰ ਕਲੀਅਰ ਕਰ ਕਿ ਤੁਹਾਡੇ ਨਾਂ ਨਾਲ ਸਿੰਘ ਲੱਗਦਾ ਹੈ, ਅਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਸਿੰਘ ਦਾ ਸ਼ੇਰ ਦਾ ਰੱਖਿਆ ਹੈ, ਅਤੇ ਜੇ ਤੁਹਾਨੂੰ ਸ਼ੇਰ ਦੇ ਨਾਂ ਤੋਂ, ਸ਼ੇਰ ਦੀ ਤਸਵੀਰ ਤੋਂ ਇੰਨਾ ਡਰ ਹੈ, ਅਤੇ ਫਿਰ ਸਾਡਾ ਕੋਈ ਇੱਥੋਂ ਦਾ ਜਿਹੜਾ ਉਹ ਕਾਂਗਰਸ ਜਾਂ ਦੂਜੇ ਤੀਜੇ ਗੁੱਸੇ ਨਾ ਹੋ ਜਾਣ, ਅਤੇ ਫਿਰ ਇੱਥੋਂ ਦੀਆਂ ਗੋਲਕਾਂ ਦੀ ਦਾਅਵੇਦਾਰੀ ਤੁਸੀਂ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਕੌਮ ਕੀ ਲੱਗਦੀ ਇਸ ਗੁਰਦੁਆਰੇ ਦੀ, ਇਹ ਗੁਰਦੁਆਰਾ ਸਾਡਾ ਹੈ, ਅੱਜ ਕੌਮ ਇੱਥੇ ਆਈ ਹੈ, ਇਹਨਾਂ ਨੂੰ ਆਣ ਕੇ ਜਵਾਬ ਦੇਣਾ ਚਾਹੀਦਾ ਵੀ ਕੌਮ ਨੂੰ ਕੀ ਲੱਗਦੀ ਹੈ। ਕੌਮ 3 ਦਿਨ ਤੋਂ ਇੱਥੇ ਆਪਣਾ ਦਸਵੰਧ ਕੱਢ ਕੇ ਆਪਣੀ ਨਿਸ਼ਕਾਮ ਸੇਵਾ ਪਿੰਡਾਂ ਤੋਂ ਲੰਗਰ ਪਕਾ ਪਕਾ ਕੇ ਲਿਆ ਕੇ ਕਰ ਰਹੀ ਹੈ। ਸੋ ਇਹਨਾਂ ਨੂੰ ਇਹ ਦੱਸਣਾ ਪਊਗਾ ਵੀ ਕੌਮ ਦੇ ਵਿੱਚ ਅਤੇ ਤੁਹਾਡੇ ਗੁਰਦੁਆਰੇ 'ਚ ਫਰਕ ਕੀ, ਅੰਤਰ ਕੀ ਹੈ, ਉਹ ਵੀ ਹਿਸਾਬ ਕਿਤਾਬ ਜਿਹੜਾ ਜ਼ਰੂਰੀ ਲੈਣਾ ਹੈ। ਦੂਜੀ ਗੱਲ, ਅੱਜ ਪਹਿਲੀ ਵਾਰ ਬੌਂਸਰ ਜਿਹੜੇ ਕਿਰਾਏ 'ਤੇ ਰੱਖੇ ਉਹ ਇੱਥੇ ਸਾਨੂੰ ਵੇਖਣ ਨੂੰ ਮਿਲੇ ਹੈ, ਕਿ ਉਹ ਬੀਬੀਆਂ ਵੀ ਬੌਂਸਰ ਹੈ ਅਤੇ ਮੁੰਡੇ ਵੀ, ਜਿਨ੍ਹਾਂ ਦੇ ਪਤਤ ਹੈ, ਜਿਹੜੇ ਅੰਮ੍ਰਿਤ ਤੋਂ ਰਹਿਤ ਹੈ, ਜਿਨ੍ਹਾਂ ਨੇ ਗੁਰਸਿੱਖੀ ਵਾਲਾ ਜੀਵਨ ਅਜੇ ਨਹੀਂ ਗ੍ਰਹਿਣ ਕੀਤਾ, ਉਹ ਲੋਕਾਂ ਦੀ ਉੱਥੇ ਬੌਂਸਰ ਬਣ ਕੇ ਅੱਗੇ ਖੜ੍ਹੇ ਹੈ। ਸੋ ਇਹ ਜਿਹੜੀਆਂ, ਜੇ ਇੰਨਾ ਇਹਨਾਂ ਨੂੰ ਖਤਰਾ ਹੈ ਤਾਂ ਫਿਰ ਉਹ ਟਾਸਕ ਫੋਰਸ ਜਿਹੜੀ 6 ਜੂਨ ਨੂੰ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸ਼ਹੀਦੀ ਦਿਹਾੜੇ 'ਤੇ ਵਰਤਦੇ ਹੈ, ਅਤੇ ਇਹ ਉਹ ਟਾਸਕ ਫੋਰਸ ਲੈ ਆਉਂਦੇ, ਕੰਮ ਸੋ ਕੰਮ ਉਹ ਸਾਬਤ ਸੂਰਤ ਤਾਂ ਹੈਗੇ ਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਅੱਜ ਇੱਥੇ ਵੇਖਣ ਨੂੰ ਮਿਲੀਆਂ ਹੈ। ਇੱਥੇ ਇਹ ਵੀ ਵੇਖਣ ਨੂੰ ਮਿਲਿਆ ਹੈ ਕਿ ਜਿਹੜੀ ਲੰਗਰ ਦੇ ਵਿੱਚ ਸੰਤਾਂ ਦੀ ਤਸਵੀਰ ਲੱਗੀ ਸੀ, ਉਸ ਤਸਵੀਰ ਦੇ ਉੱਤੇ ਅਕਬਰ ਬਾਦਸ਼ਾਹ ਦੀ ਫੋਟੋ ਲਾ ਕੇ ਉਹ ਤਸਵੀਰ ਦਾ ਚਿਹਰਾ ਜਿਹੜਾ ਅਲੋਪ ਕੀਤਾ ਗਿਆ ਸੀ।
ਅੱਜ ਸੰਗਤਾਂ ਦਾ ਰੋਹ ਵੇਖ ਕੇ ਇਹਨਾਂ ਨੇ ਉਹ ਤਸਵੀਰ ਫਿਰ ਓਪਨ ਕੀਤੀ ਹੈ। ਉਸ ਤੋਂ ਗਾੜੀ ਇਹਨਾਂ ਨੇ ਇਹ ਜਿਹੜਾ ਅੱਜ ਅਸੀਂ ਸੰਗਤਾਂ ਨੇ ਸਾਰੀ ਸਹਿਮਤੀ ਨਾਲ ਮੇਰੇ ਨਾਲ ਸਤਿਕਾਰ ਕਮੇਟੀ ਦੇ ਮੁਖੀ ਭਾਈ ਰਣਜੀਤ ਸਿੰਘ ਜੀ ਉਤੋਂ ਗਏ ਅਤੇ ਨਾਲ ਸਾਡੇ ਜਥੇਦਾਰ ਹਰਜੀਤ ਸਿੰਘ ਜੀ ਮੀਆਂਪੁਰ, ਨਾਲ ਸਾਡੇ ਜਸਵੀਰ ਸਿੰਘ ਬੱਚੜੇ, ਚਾਨਣ ਸਿੰਘ ਘਰਿਆਲਾ ਅਤੇ ਮੇਰੇ ਨਾਲ ਨੰਬਰਦਾਰ ਜੀ ਅਤੇ ਕਲਗੀਧਰ ਟਰੱਸਟ ਦੇ ਬੁੱਢਾ ਸਿੰਘ ਜੀ, ਜਿੰਨੀਆਂ ਵੀ ਇੱਥੇ ਮਤਲਬ ਹਮਖਿਆਲੀ ਜਥੇਬੰਦੀਆਂ ਆਈਆਂ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਇੱਕ ਤਾਂ ਜਿਹੜੇ ਬੌਂਸਰਾਂ ਨੇ ਸਾਡੇ ਵੀਰਾਂ ਦਾ ਅਪਮਾਨ ਕੀਤਾ ਹੈ ਅਤੇ ਸੰਤਾਂ ਦੀ ਤਸਵੀਰ ਸੁੱਟੀ ਹੈ ਉਹ ਗਲਤੀ ਮੰਨਣ। ਦੂਜੀ ਗੱਲ, ਜਿਹੜੀ ਇਹ ਮੈਨੇਜਮੈਂਟ ਕਮੇਟੀ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਅੱਜ ਦਰਖਾਸਤ ਦੇਵਾਂਗੇ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਤਾਂ ਕਿ ਹੋਰ ਸਲਾਨਾ ਜੋੜ ਮੇਲਿਆਂ 'ਤੇ ਸੰਤਾਂ ਦੀ ਤਸਵੀਰ ਨੂੰ ਇਸ ਤਰੀਕੇ ਨਾਲ ਨਾ ਲਾਇਆ ਜਾਏ। ਇਹ ਤਸਵੀਰ ਸੌਖੀ ਨਹੀਂ ਮਿਲੀ, ਇਹ ਤਸਵੀਰ ਨੂੰ ਲੈਣ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 40 ਸਾਲ ਦਾ ਆਪਣਾ ਮਿੱਝ ਅਤੇ ਹੱਡੀਆਂ ਦਾ ਚੂਨਾ ਪਾ ਕੇ ਇਹ ਤਸਵੀਰ ਸੁਪਰੀਮ ਕੋਰਟ 'ਚੋਂ ਲਈ ਹੈ, ਇਹ ਸੌਖੀ ਨਹੀਂ ਮਿਲੀ। ਉਹਨਾਂ ਨੇ ਆਪਣਾ ਸਾਰਾ ਕੁਝ ਨਿਸ਼ਾਵਰ ਕੀਤਾ ਹੈ ਅਤੇ ਇਸ ਕਰਕੇ ਇੱਕ ਬੰਦਾ ਜਾਂ ਇੱਕ ਗੁਰਸਿੱਖ ਵੀ ਨਹੀਂ ਜਿਹੜਾ ਉਹ ਕੈਪਰੀ ਪਾ ਕੇ ਲੰਗਰ ਦੇ ਵਿੱਚ ਘੁੰਮਦਾ ਹੈ ਉਹ ਬੰਦਾ ਕਹੇ ਕਿ ਤਸਵੀਰ ਲਾ ਦੇਣੀ ਆ, ਇਹ ਬਿਲਕੁਲ ਨਹੀਂ ਸਾਨੂੰ ਬਰਦਾਸ਼ਤ ਅਤੇ ਕੌਮ ਇਹਨੂੰ ਕਦੀ ਵੀ ਨਹੀਂ ਬਰਦਾਸ਼ਤ ਕਰ ਸਕਦੀ ਅਤੇ ਅਸੀਂ ਕਾਰਵਾਈ ਕਰਾ ਕੇ ਅਗਲਾ ਜਿਹੜਾ ਜੇ ਕਾਰਵਾਈ ਕੱਲ੍ਹ ਤੱਕ ਨਹੀਂ ਕਰਦੇ ਤੇ ਪਰਸੋਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਆਪਣਾ ਨਵਾਂ ਪ੍ਰੋਗਰਾਮ ਉਲੀਕਣਗੇ। ਕੋਈ ਕਮੇਟੀ ਦੇ ਮੈਨੇਜਮੈਂਟ ਨੇ ਤੁਹਾਡੇ ਨਾਲ ਜਥੇਦਾਰ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ? 10 ਵਜੇ ਤੋਂ ਲੈ ਕੇ ਇੱਥੇ ਬੈਠੇ ਹਾਂ, ਕੋਈ ਕਮੇਟੀ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ। ਕੱਲ੍ਹ ਨੂੰ ਜਦੋਂ ਰੋਡ ਜਾਮ ਹੋ ਗਿਆ ਫਿਰ ਪ੍ਰਸ਼ਾਸਨ ਨੇ ਵੀ ਕਹਿਣਾ ਹੈ ਅਸੀਂ ਕਾਰਵਾਈ ਕਰ ਦੇਣੀ ਸੀ, ਫਿਰ ਕਮੇਟੀ ਨੇ ਵੀ ਕਹਿਣਾ ਸੀ ਅਸੀਂ ਮਸਲਾ ਹੱਲ ਕਰ ਲੈਣਾ ਸੀ। ਅੱਜ 10 ਵਜੇ ਤੋਂ ਇੱਥੇ ਸੰਗਤਾਂ ਬੈਠੀਆਂ, ਵੇਖੋ ਕਿੰਨੀ ਵੱਡੀ ਗਿਣਤੀ 'ਚ, ਅਤੇ ਅੱਜ ਕਮੇਟੀ ਵੀ ਮੋਕ ਦਰਸ਼ਨ ਬਾਗ ਅੰਦਰ ਬੈਠੀ ਹੈ ਅਤੇ ਪ੍ਰਸ਼ਾਸਨ ਨੂੰ ਸਵੇਰ ਦਾ 3 ਵਾਰੀ DSP ਸਾਹਿਬ ਨੂੰ ਫੋਨ ਕਰ ਦਿੱਤਾ ਹੈ, SHO ਸਾਹਿਬ ਨੂੰ ਕਰ ਦਿੱਤਾ ਹੈ ਕਿ ਇੱਥੇ ਸਾਨੂੰ ਦੱਸੋ ਕਿ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਤਸਵੀਰ ਨਾਲ ਜੁੜੀਆਂ ਹੈ, ਅਤੇ ਜੇ ਤਸਵੀਰ ਨੂੰ ਇਹ ਲੋਪ ਕਰਨਗੇ ਤਾਂ ਫਿਰ ਇਹ ਕਹਿਣਗੇ ਕਿ ਕੌਮ ਕੀ ਲੱਗਦੀ ਇਸ ਗੁਰਦੁਆਰੇ ਦੀ, ਇਹ ਗੁਰਦੁਆਰਾ ਕੌਮ ਦਾ ਹੈ ਅਤੇ ਕੌਮ ਇੱਥੇ ਆਣ ਕੇ ਹਿਸਾਬ ਕਿਤਾਬ ਲੈਣ ਵਾਸਤੇ ਆਈ ਹੈ, ਇਹ ਜ਼ਰੂਰ ਸਾਨੂੰ ਦੱਸਣਾ ਪਊਗਾ ਅਤੇ ਬਣਦੀ ਕਾਰਵਾਈ ਕਰਨੀ ਪਊ। ਹੁਣ ਸੰਤਾਂ ਦੀਆਂ ਫੋਟੋਆਂ ਲਗਾ ਰਹੇ ਤੁਸੀਂ ਇੱਥੇ ਅੱਜ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਤੇ ਜਿਹੜੇ ਬੰਦੀ ਸਿੰਘ ਹੈ ਇੱਥੇ ਉਹਨਾਂ ਦੀ ਸਾਰਿਆਂ ਦੀ ਤਸਵੀਰਾਂ ਲੱਗਣੀਆਂ ਹੈ ਅਤੇ ਅੱਜ ਲਾ ਕੇ ਜਾਣਾ ਹੈ। ਜੇ ਕਿਸੇ ਨੇ ਰੋਕਣਾ ਤਾਂ ਸਾਨੂੰ ਪਹਿਲਾਂ ਤਾਂ ਹੀ ਬੇਨਤੀ ਕੀਤੀ ਹੈ ਵੀ ਸਾਨੂੰ ਰੋਕਣਾ ਹੈ ਅਤੇ ਸਾਨੂੰ ਅੱਜ ਦੱਸੋ, ਨਹੀਂ ਤਾਂ ਅਸੀਂ ਹੁਣ ਲਾ ਕੇ ਜਾਵਾਂਗੇ ਅਤੇ ਹਰ ਸਲਾਨਾ ਜੋੜ ਮੇਲੇ 'ਤੇ ਪ੍ਰਦਰਸ਼ਨੀ ਲੱਗਿਆ। ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨ ਕੀ ਮੈਂ ਨਹੀਂ ਲੈਣੀ, ਮੈਨੂੰ ਲੋੜ ਹੀ ਨਹੀਂ ਗੀ, ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ ਜੀ। ਅਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਵੀ ਇਸ ਨੂੰ ਅਸੀਂ ਗਰੰਟੀ ਲੈਂਦੇ ਹਾਂ ਵੀ ਇਹ ਬੰਦੇ ਠੀਕ ਨੇ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਉਹ ਤੁਹਾਨੂੰ ਨਹੀਂ ਦੱਸ ਸਕੇ, ਅਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ ਲਾਲ, ਉਹਨਾਂ ਨੇ ਲਾਇਆ ਹੁਣ ਜੀ, ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ ਜਿਹੜੀ ਟੈਂਟ ਉਹ ਵੀ ਲੱਗਿਆ ਉੱਥੇ, ਨਹੀਂ ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਆਪ ਜੀ ਨੇ ਤਸਵੀਰ ਨੂੰ ਫੜ ਕੇ ਇੱਕ ਦੋ ਵਾਰੀ ਖਿੱਚ ਰਹੇ। ਹਾਂਜੀ, ਉਹਦਾ ਪੋਜੀਸ਼ਨ ਹੀ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ ਸੰਤ ਭਿੰਦਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ, ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ, ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ ਇਹਨਾਂ ਨੇ ਜੋੜੇ ਦੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਲਾਈ ਜੀ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਇਹ ਤੁਸੀਂ ਉਹਨੂੰ ਨਿੱਜੀ ਜਾਇਦਾਦ ਕਰ ਰਹੇ ਹੋ ਇਸ ਗੁਰਦੁਆਰਾ ਸਾਹਿਬ। ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ, ਦੇਖੋ ਜੀ ਮੈਨੇਜਮੈਂਟ ਕਮੇਟੀ ਜਿਹੜੀ ਹੈਗੀ ਉਹ ਕਦੀ ਮਾਲਕੀਅਤ ਤਾਂ ਲੈ ਨਹੀਂ ਸਕਦੀ, ਗੁਰਦੁਆਰਾ ਜਿਹੜਾ ਹੈਗਾ ਇਹ 18 ਕਿੱਲੇ ਵਿੱਚ
ਕਿਸੇ ਨੇ ਦਾਨ ਕੀਤਾ ਜ਼ਮੀਨ, ਕਿਸੇ ਨੇ ਪੰਚਾਇਤ ਨੇ, ਤਕਰੀਬਨ 1970 ਦੇ ਨੇੜੇ ਤੇੜੇ ਪੰਚਾਇਤ ਨੇ ਰਲ ਕੇ ਜ਼ਮੀਨ ਖਾਲੀ ਕਰਵਾਈ ਸੀ ਜੀ। ਇਸ ਕਰਕੇ ਅਸੀਂ ਤਾਂ ਕਹਿ ਨਹੀਂ ਸਕਦੇ, ਅਸੀਂ ਆਖੇ ਸੀ ਅਸੀਂ ਜਵਾਬਦਾਰ ਹਾਂ। ਅਸੀਂ ਜਿਹੜੇ 30 ਮੈਂ ਤੁਹਾਨੂੰ ਦੱਸਿਆ ਸੰਸਥਾ, ਉਹਦੇ ਨਾਲ ਅਸੀਂ ਸੰਪਰਕ ਕੀਤਾ ਐਜ਼ ਮੈਨੇਜਮੈਂਟ ਕਮੇਟੀ ਜੀ। ਉਹਨਾਂ ਨੂੰ ਅਸੀਂ ਪ੍ਰਵਾਨਗੀ ਦਿੱਤੀ ਕਿ ਤੁਸੀਂ ਚਲੋ ਲੰਗਰ ਚਲਾਓ, ਤੁਸੀਂ ਮੈਡੀਕਲ ਕੈਂਪ ਚਲਾਓ। ਇਹ ਸਵਾਲ ਇਹ ਵੀ ਉਠਾਏ ਜਾ ਰਹੇ ਆ ਕਿ ਗੁਰਮਰਜਾ ਦੇ ਅਨੁਸਾਰ ਜਿਹੜੀਆਂ ਸਵਾਵਾਂ ਇੱਥੇ ਬੌਂਸਰ ਰੱਖੇ ਹੋਏ, ਉਹਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਆ ਕਿ ਬੌਂਸਰ ਰੱਖੇ ਹੋਏ ਆ ਇੱਥੇ ਕੋਲ। ਦੇਖੋ ਜੀ, ਇਸ ਤਰ੍ਹਾਂ ਜੀ, ਬੌਂਸਰ ਅਸੀਂ ਨਹੀਂ ਰੱਖਦੇ। ਸਾਨੂੰ ਇੱਕ ਬਹੁਤ ਪੁਰਾਣੀ ਪ੍ਰੋਬਲਮ ਤਕਰੀਬਨ ਕਈ ਸਾਲਾਂ ਤੋਂ ਚੱਲਦੀ ਆ ਰਹੀ, ਜਦੋਂ ਸਾਡਾ ਇਤਬਾਰ ਹੁੰਦਾ ਨਾ ਅਤੇ ਜਿਹੜਾ ਸਾਡਾ ਰਸਤਾ ਹੈਗਾ ਨਾ ਟ੍ਰੈਫਿਕ ਦਾ, ਇੱਥੇ ਜਿਹੜਾ ਪਿੰਡ ਦਾ ਰਸਤਾ ਉਹ ਹੋ ਜਾਂਦਾ ਬੰਦ ਜੀ। ਅਸੀਂ ਪੁਲਿਸ ਦੇ ਨਾਲ ਗੱਲ ਕਰਕੇ ਫਿਰ ਵੀ ਇਹਦਾ ਦੱਸੋ ਹੱਲ ਕੀ ਹੈ, ਤੁਸੀਂ ਵੀ ਤੁਸੀਂ ਕੁਛ ਨਵਰੀ ਦੇ ਦਿਓ, ਅਸੀਂ ਕੁਛ ਦੇ ਦਿੰਦੇ ਹਾਂ। ਇਹ ਉਹਨਾਂ ਲਈ ਰੱਖੇ ਸੀ ਟ੍ਰੈਫਿਕ ਕੰਟਰੋਲ, ਪਲੱਸ ਸਾਡੇ ਕੋਲ ਜਦੋਂ ਵੀ ਇੱਥੇ ਇਕੱਠ ਹੁੰਦਾ ਅਤੇ ਮੰਗਤੀਆਂ ਆ ਜਾਂਦੀਆਂ ਨੇ, ਉਹ ਫਿਰ ਨਾ ਹਾਰ ਪਾ ਕੇ ਅਤੇ ਪੈਸੇ ਕਿਸੇ ਦਾ ਪਰਸ ਖੋਹ ਲਿਆ, ਅਸੀਂ ਇਸ ਕਰਕੇ ਰੱਖਿਆ। ਹੋ ਸਕਦਾ ਕਿ ਉਸ ਵੇਲੇ ਉਹ ਆ ਗਏ ਹੋਣਗੇ ਉੱਥੇ ਮੌਕੇ 'ਤੇ, ਆਉਣ ਆ ਗਏ ਹੋਣਗੇ। ਸਰ, ਕੁਝ ਤੁਹਾਡੇ ਪਿੰਡ ਵਾਲੇ ਇਲਜ਼ਾਮ ਲਾ ਰਹੇ ਵੀ ਜਿਹੜੀ ਕਮੇਟੀ ਇਹਨਾਂ ਨੇ ਬਣਾਈ ਆ ਸਾਂਝੀ ਤੌਰ 'ਤੇ, ਉਹਦੇ ਵਿੱਚ ਸਿਰਫ 2-3 ਬੰਦੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਬਾਕੀ ਸਾਰੇ ਰੋਡੇ ਘੋਡੇ ਨੇ, ਅਤੇ ਉਹਨਾਂ ਦੇ ਨਾਂ ਦੇ ਨਾਲ ਸਿੰਘ ਵੀ ਨਹੀਂ ਲੱਗਿਆ। ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਸਾਰੇ ਸਾਡੇ ਸਿੰਘ ਨੇ, ਸਾਡੇ ਸਿੰਘ ਨੇ ਅੰਮ੍ਰਿਤਧਾਰੀ ਸਿੰਘ ਨੇ ਜੀ। ਹਾਂਜੀ ਜੀ। ਬਾਕੀ ਇਹ ਵੀ ਮੈਂ ਕਹਿਣਾ ਚਾਹੁੰਦਾ ਵੀ ਪਿੰਡ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਿਆਸਤ ਵੀ ਚੱਲਦੀ ਹੈ, ਪਿੱਛੇ ਜਿਹਾ ਥੋੜ੍ਹਾ ਜਿਹਾ ਮਸਲਾ ਇੱਥੇ ਉੱਠਿਆ ਸੀਗਾ ਵੀ ਜਦੋਂ ਪੰਚਾਇਤ ਨੇ ਖਾਲੀ ਕਰਾ ਕੇ ਦਿੱਤੀ ਸੀ ਨਾ ਜ਼ਮੀਨ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਇੱਕ ਪਿੱਛੇ ਜਿਹੇ ਆਈ ਸੀਗੀ। ਇਸ ਕਰਕੇ ਕੁਛ ਸਾਡੇ ਵਿਰੋਧ ਵੀ ਕਰਦੇ ਨੇ ਜਿਵੇਂ ਹੁੰਦਾ ਹਰ ਇੱਕ ਜਗ੍ਹਾ ਵਿੱਚ ਜੀ, ਭਾਂਡੇ ਤਾਂ ਖੜਕਦੇ ਹੀ ਨੇ ਜੀ, ਲੇਕਿਨ ਸਾਡੇ ਵੱਲੋਂ ਅਸੀਂ ਇਮਾਨਦਾਰੀ ਅਤੇ ਮਰਿਆਦਾ ਦੋਵੇਂ ਚੀਜ਼ਾਂ ਸਾਡੇ ਵੱਲੋਂ ਕਾਇਮ। ਇੱਕ ਜੀ ਲੰਗਰ ਹਾਲ ਦੇ ਵਿੱਚ ਵੀ ਨਾ ਉਠਾਇਆ ਗਿਆ ਸਵਾਲ ਕਿ ਉੱਥੇ ਸੰਤਾਂ ਦੀ ਫੋਟੋ ਦੇ ਉੱਪਰ ਅਕਬਰ ਬਾਦਸ਼ਾਹ ਦੀ ਫੋਟੋ ਲਗਾ ਦਿੱਤੀ ਗਈ ਸੀ ਅਤੇ ਫਿਰ ਵਿਵਾਦ ਹੋਣ 'ਤੇ ਜਿਹੜੀ ਚੁੱਕੀ ਗਈ ਆ, ਇਸ ਬਾਰੇ ਕੀ ਕਹਿੰਦੇ ਨੇ? ਨਹੀਂ ਜੀ, ਇਹ ਬਿਲਕੁਲ ਗਲਤ ਆ। ਇਹ ਚੀਜ਼ ਜਾ ਕੇ ਚੈੱਕ ਕਰ ਸਕਦੇ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਜੇ ਕਿਸੇ ਨੇ ਲਾਈ ਹੋਏਗੀ ਮੈਨੂੰ ਨਹੀਂ ਪਤਾ, ਲੇਕਿਨ ਤੁਸੀਂ ਇਸ ਵੇਲੇ ਜਾ ਕੇ ਵੇਖ ਲਓ। ਸਭ ਭਿੰਦਰਾਂਵਾਲ ਦੀ ਲੱਗੀ ਫੋਟੋਗ੍ਰਾਫ ਅਤੇ ਨਾਲ ਲੱਗੀ ਹੈਗੀ ਅਕਾਲ ਤਖ਼ਤ। ਨਹੀਂ, ਕੱਲ੍ਹ ਜਿਸ ਤਰ੍ਹਾਂ ਆਪ ਜੀ ਫੋਟੋ ਨੂੰ ਖਿੱਚ ਰਹੇ ਹੋ ਕਿ ਉਹ ਤੁਸੀਂ ਆਪਣੀ ਗਲਤੀ ਮੰਨਦੇ ਹੋ ਇਸ ਗੱਲ ਨੂੰ ਵੀ ਮੈਂ ਗਲਤ ਕੀਤਾ? ਦੇਖੋ ਜੀ, ਇਸ ਤਰ੍ਹਾਂ ਵੀ ਜਦੋਂ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਹਟਾ ਲਓ, ਸਾਡਾ ਕੋਈ ਇਰਾਦਾ ਨਹੀਂ ਸੀ ਵੀ ਕਿਸੇ ਨੂੰ ਠੇਸ ਪਹੁੰਚੇ। ਅਸੀਂ ਰਿਸਪੈਕਟ ਕਰਦੇ ਹਾਂ, ਜਿਵੇਂ ਤੁਹਾਨੂੰ ਦੱਸਿਆ ਵੀ ਸ਼੍ਰੋਮਣੀ ਸੰਤ ਨੇ, ਸ਼੍ਰੋਮਣੀ ਸ਼ਹੀਦ ਨੇ ਨੀਂਹ ਰੱਖੀ, ਇੱਥੇ ਆਉਂਦੇ ਰਹੇ ਨੇ, ਕਥਾ ਕਰਦੇ ਰਹੇ ਨੇ, ਭਾਈ ਅਮਰੀਕ ਸਿੰਘ ਵੀ ਕਰਦੇ ਰਹੇ ਜੀ, ਅਤੇ ਸਵਾਲ ਹੀ ਨਹੀਂ ਉੱਠਦਾ। ਫਿਰ ਅੱਜ ਕੀ ਗੱਲ ਹੋ ਗਈ ਇਹਨਾਂ ਦੀ ਫੋਟੋ ਨਾਲ, ਕਿਉਂ ਇਤਰਾਜ਼ ਤਾਂ ਨਹੀਂ? ਵੇਖੋ ਜੀ, ਉਹ ਸੰਗਤ ਨੇ ਆਖਿਆ ਸੀ ਵੀ ਤੁਸੀਂ ਜੋੜਿਆਂ ਦੇ ਨਾਲ ਕਿਉਂ ਲਾਈ ਹੋਈ ਹੈ ਫੋਟੋਗ੍ਰਾਫ, ਸਾਡੇ ਫੋਟੋਗ੍ਰਾਫ ਲੱਗੀ ਹੋਈ ਸਾਡੇ ਲੰਗਰ ਹਾਲ 'ਚ। ਅੱਛਾ, ਇਤਰਾਜ਼ ਇਸ ਗੱਲ ਦਾ ਸੀ ਵੀ ਜੋੜਿਆਂ ਲੱਗ ਲਾਈ, ਜੋੜਿਆਂ ਲੱਗ, ਸੰਗਤ ਨੇ ਇਤਰਾਜ਼ ਕੀਤਾ ਸੀ ਜੀ। ਅਸੀਂ ਉਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਕਿ ਤੁਸੀਂ ਇੱਥੇ ਨਾ ਲਾਓ, ਨਹੀਂ ਜੀ ਅਸੀਂ ਇੱਥੇ ਲਾਉਣਾ, ਰਸਤਾ ਵੀ ਪਿੰਡ ਦਾ, ਸਾਡੀ ਜਵਾਬਦਾਰੀ ਹੈ ਜੀ, ਜਵਾਬਦਾਰੀ ਬਣਦੀ ਹੈ। ਬਾਕੀ ਅਸੀਂ ਪੂਰੀ ਮਰਿਆਦਾ ਦੇ ਨਾਲ ਪੂਰਾ, ਤੁਸੀਂ ਵੇਖਣਾ ਹੋਣਾ ਵੀ ਸੰਗਤ ਕਿੰਨੀ ਜੁੜੀ ਸਾਡੇ ਨਾਲ ਆ ਕੇ, ਸਾਡੇ ਕਹਿ ਰਹੇ ਨੇ ਇੰਨੀ ਕਦੇ ਪਹਿਲਾਂ ਸੰਗਤ ਆਈ ਨਹੀਂ ਜੀ। ਇਸ ਕਰਕੇ ਉਹ ਸਮਾਗਮ ਦੇ ਵਿੱਚ ਆਉਂਦੀ ਹੈ ਕਿਉਂਕਿ ਸਾਡੀ ਮੈਨੇਜਮੈਂਟ ਮਹਾਰਾਜ ਦੇ ਕਿਰਪਾ ਦੇ ਨਾਲ ਠੀਕ ਚੱਲ ਰਹੀ ਹੈ। ਧੰਨਵਾਦ ਜੀ, ਧੰਨਵਾਦ। ਸਕਤ ਜੀ ਬੇਨਤੀ ਆ, ਬਸ ਤੁਹਾਨੂੰ ਤਾਂ ਦੋ ਲਫ਼ਜ਼ਾਂ 'ਚ ਕਰਦੇ ਹਾਂ ਕਿ ਇਹ ਕਮੇਟੀ ਦੇ ਪਹਿਲਾਂ ਵਾਦ ਵਾਦ ਚੱਲਦਾ ਸੀ, ਕੁਝ ਸਿੰਘਾਂ ਨੂੰ ਪਤਾ ਸੀ ਕਿ ਇਹ ਸਿੱਖ ਮਰਿਆਦਾ ਦੇ ਬਹੁਤ ਉਲਟ ਚੱਲਦੇ ਆ, ਇਹ ਜਿਹੜੇ ਕਰਨਲ ਸਾਹਿਬ ਆ, ਅਤੇ ਅਸੀਂ 2-4 ਵਾਰ ਇਹਨਾਂ ਨਾਲ ਬੈਠੇ ਹਾਂ, ਪਰ ਇਹ ਗੋਂਗਲੂਆ ਤੋਂ ਮਿੱਟੀ ਝੜ ਜਾਂਦੀ ਸੀ ਅਤੇ ਪਰ ਮਨ 'ਚ ਰੋਸ ਜ਼ਰੂਰ ਹੁੰਦਾ ਸੀ, ਪਰ ਜਦੋਂ ਸਤਿਗੁਰ ਬਾਪੂ ਦੀਪ ਸਿੰਘ ਅਮਰ ਸ਼ਹੀਦ ਅਨੋਖੇ ਸ਼ਹੀਦਾਂ ਨੇ ਸਾਰੀਆਂ ਸੰਗਤਾਂ ਦੇ ਕੌਮ ਦੇ ਸਾਹਮਣੇ ਲੈਂਦਾ ਕਿ ਇਹ ਅੰਦਰੋਂ ਕੀ ਨੇ, ਇਹ ਬਿਲਕੁਲ ਜੁੜੇ ਹੋਏ, ਜਿੱਥੇ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਭ ਨੂੰ ਜ਼ਾਹਰ ਹੋ ਗਈਆਂ, ਇਹ ਜਿਹੜੀ ਭਾਜਪਾ ਦੇ ਬੈਠੇ ਬੰਦੇ ਆ ਇਹ ਸਿੱਖੀ ਦੀ ਗੱਲ ਕਰਨੀ ਨਹੀਂ ਦੇਣ ਦਿੰਦੇ ਆਪਾਂ ਨੂੰ, ਜਿੰਨੇ ਵੀ ਇਹ ਕਮੇਟੀ ਮੈਂਬਰ ਬਣੇ ਆ।
ਕਿਤੇ ਵੀ ਗੁਰਦੁਆਰੇ ਸਾਹਿਬ ਵਿੱਚ ਅਸੀਂ ਪੈਸਾ ਵੀ ਰੌਲਾ ਪਾ ਚੁੱਕੇ ਕਿ ਸਾਰੇ ਅੰਮ੍ਰਿਤਧਾਰੀ ਪਰਿਵਾਰ ਹੋਣੇ ਚਾਹੀਦੇ, ਅੰਮ੍ਰਿਤਧਾਰੀ ਸਿੰਘ ਕਮੇਟੀਆਂ ਦੇ ਗੁਰਦੁਆਰਿਆਂ ਦੇ ਵਿੱਚ ਹੋਣੇ ਚਾਹੀਦੇ ਆ, ਜੋ ਸਾਡੀ ਸਿੱਖੀ ਦੀ ਲਹਿਰ ਬਣੇ, ਪਰ ਬਣੇ ਤਾਂ ਮੜੀਆਂ ਕਬਰਾਂ ਵਾਲੇ ਜੁੜੇ, ਇੱਥੇ ਵੀ ਕਬਰਾਂ ਮੜੀਆਂ ਵਾਲਿਆਂ ਨੂੰ ਪੂਜਣ ਵਾਲੇ ਵਿੱਚ ਹੈਗੇ ਆ। ਦੱਸੋ ਐਡੇ ਮਹਾਨ ਸ਼ਹੀਦਾਂ ਦੇ ਘਰ ਇਹੋ ਜਿਹਾ ਸਿੱਖ ਇੱਥੇ ਹੈ ਨਹੀਂ ਗਏ ਜਿਹੜੇ ਪਿਓਰ ਗੁਰੂ ਗ੍ਰੰਥ ਸਾਹਿਬ ਜੀ 'ਤੇ ਓਟ ਆਸਰਾ ਰੱਖਦੇ ਆ। ਬਾਕੀ ਆ ਜੋ ਸਤਿਗੁਰ ਨੇ ਬਾਪੂ ਸ਼ਹੀਦਾਂ ਨੇ ਕਰਾਤਾ, ਅਸੀਂ ਹੁਣ ਪਰਚਾ ਵੀ ਕਰਾਉਣਾ ਜੋ ਅਤੇ ਆ ਜੋ ਇੱਥੇ ਪਹਿਲੀ ਤਾਂ ਗੱਲ ਇਹ ਜਿਹੜੀ ਕਮੇਟੀ ਜੇ ਪਿੰਡ ਦੇ ਜਿੰਨੀ ਪੰਚਾਇਤ ਸੰਗਤ ਆ ਉਹ ਸਾਡਾ ਸਾਥ ਦੇਣ ਅਤੇ ਇਹਨਾਂ ਨੂੰ ਇਹਨਾਂ ਤੋਂ ਲਾਈਏ ਅਤੇ ਚੰਗੇ ਸਿੰਘ ਅਤੇ ਇੱਥੇ ਸੇਵਾ ਸੰਭਾਲਣ। ਇਹ ਇੱਕ ਆਪਦੀ ਜੱਦੀ ਬਣਾ ਕੇ ਬੈਠੇ, ਜੱਦੀ ਪਤਾ ਨਹੀਂ, ਇਹ ਤਾਂ ਕੌਮ ਦੇ ਪੰਥ ਦਾ ਮਹਾਰਾਜ ਸੱਚੇ ਪਾਤਸ਼ਾਹ ਬਾਪੂ ਦੀਪ ਸਿੰਘ ਹੋਣੀ ਮਹਾਨ ਸ਼ਹੀਦ ਨੇ, ਸਿੱਖ ਪੰਥ ਦੇ ਪਹਿਲੇ ਮੋਢੀ ਆ ਦਮਦਮੀ ਟਕਸਾਲ ਦੇ, ਅਤੇ ਇਹ ਪਤਾ ਨਹੀਂ ਇਹ ਕਿਹੜੀ ਆਪਦੀ ਜਾਇਦਾਦ ਬਣਾ ਕੇ ਬੈਠੇ ਆ। ਜਾਂ ਗੱਲ ਰਹੀ ਆ ਮੇਰੀ ਤਾਂ ਬੜੀ ਚੱਲੀ ਆ, ਜਿਹੜਾ ਵੀਰ ਲੰਗਰ ਲਾਉਂਦਾ ਹੈ ਪੱਪੂ, ਇਹਨੂੰ ਮੈਂ ਕਿਹਾ ਭਾਈ ਤੂੰ ਆ ਪਹਿਲਾਂ ਕੀ ਲਾਉਣਾ ਜਿਹੜੇ ਵਿੱਚ ਬੌਂਸਰ, ਆ ਵਿੱਚ ਵੇਖੋ ਬੀਬੀਆਂ ਲਾਈਆਂ ਉਸੇ ਤਰ੍ਹਾਂ, ਹੈਂ ਨਾ ਕੋਈ ਗੱਲ ਨਾ ਕੋਈ ਬਾਤ, ਮੈਂ ਤਾਂ ਨਾ ਕੋਈ ਸਿੱਖ ਪਰੰਪਰਾ ਰਹੀ ਨਹੀਂ ਆ, ਹੁਣ ਰੱਬੀ ਸਤਿਗੁਰ ਨੇ ਕਾਰਜ ਸਵਾਰੇ ਤਾਂ ਹੁਣ ਅਸੀਂ ਪੂਰੇ ਕਰਾਂਗੇ ਜਿੰਨੇ ਸਾਥੋਂ ਹੋਏ। ਤੁਸੀਂ ਕਿਸਮ ਦੇ ਜਿਹੜੇ ਲੰਗਰ 'ਚ ਬੌਂਸਰ ਲਾਏ ਮਨਮਤ ਆ? ਬਿਲਕੁਲ ਜੀ ਮਨਮਤ ਆ ਜੀ, ਇਹ ਤਾਂ ਕੋਈ ਗੱਲ ਹੀ ਨਹੀਂ। ਆ ਤੁਸੀਂ ਜਾ ਕੇ ਵੇਖੋ, ਮੈਂ ਵੀਡੀਓ ਬਣਾਈਆਂ ਯਾਰ, ਕੋਈ ਲੰਗਰ ਪ੍ਰਥਾ ਜਿਹੜੀ ਲਾਲਾ ਲੈਣਾ ਨੰਗੇ ਸਿਰ ਵਿੱਚ ਬੀੜੀਆਂ ਸਿਗਟਾਂ ਪਾਈਆਂ, ਇਹ ਮੈਂ ਇਹਨਾਂ ਵਾਖਾ 2 ਕਿਲੇ ਬਾਹਰ ਲਾ ਦਿਆ ਕਰੋ, ਇਹੋ ਜਿਹੇ ਲੰਗਰ ਲਾਉਣੇ ਆ ਤੇ ਹੈਂ ਮੇਰੀ ਹੱਥ ਜੋੜ ਕੇ ਬੇਨਤੀ। ਪਰ ਆ ਜਿਹੜਾ ਹੁਣ ਮਸਲਾ ਬਾਪੂ ਦੀਪ ਸਿੰਘ ਹੋਣਾ ਕਰਾਤਾ ਨਾ ਸਿੱਖ ਕੌਮ ਦੇ ਸਾਹਮਣੇ ਲੈਣ ਦਾ, ਹੁਣ ਜਿੱਥੋਂ ਤੱਕ ਸਤਿਗੁਰ ਨੇ ਬਲ ਬਖਸ਼ਿਆ ਪੂਰਾ ਕਰਾਂਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਇੱਥੋਂ ਦਾ ਹੀ ਰਹਿਣ ਵਾਲਾ ਵਾਂ, ਅਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਿਹੜੀ ਇੱਥੋਂ ਦੀ ਅਸਲੀ ਕਮੇਟੀ ਹੈ ਨਾ, ਫਾਊਂਡੇਸ਼ਨ ਬਣਾਈ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਫਾਊਂਡੇਸ਼ਨ ਰਜਿਸਟਰਡ ਕਰਵਾਈ ਆ, ਉਹਦੇ ਵਿੱਚ ਸਾਰੇ ਮੈਂਬਰ ਇਹਨਾਂ ਦੇ ਪਰਿਵਾਰਕ ਨੇ, ਕੋਈ ਵੀ ਮੈਂਬਰ ਪਿੰਡ ਦਾ ਨਹੀਂ ਹੈਗਾ। ਸਾਡੇ ਫਾਦਰ ਸਾਹਿਬ ਦਾ ਸਕੱਤਰ ਸਿੰਘ ਦਾ ਨਾਂ ਹੈਗੀ, ਉਹ ਵੀ ਇਹਨਾਂ ਨਾਂ ਕਟਾਤਾ। ਬਾਪੂ ਜਗੀਰ ਸਿੰਘ ਦਾ ਨਾਂ ਹੈਗਾ, ਉਹ ਵੀ ਇਹਨਾਂ ਨਾਂ ਕਟਾਤਾ ਵਾ, ਪਰ ਹੁਣ ਇਹਨਾਂ ਦੇ ਸਾਰੇ ਮੈਂਬਰ ਇਸ ਵਕਤ ਪਰਿਵਾਰਕ ਮੈਂਬਰ ਨੇ, ਜਿਹੜੀ ਹੁਣ ਇਸ ਵਕਤ ਕਮੇਟੀ ਇਹਨਾਂ ਕੋਲ ਕੰਮ ਕਰ ਰਹੀ ਆ, ਉਹ ਇੱਕ ਫਾਰਮੈਲਿਟੀ ਪੂਰੀ ਕਰ ਰਹੀ ਹੈ। ਚੌਧਰ ਤਾਂ ਭੁੱਖੇ ਆ, ਉਹਨਾਂ ਨੂੰ ਚੌਧਰ ਚਾਹੀਦੀ ਇੱਥੇ, ਮਤਲਬ ਵਿਖਾਵਾ ਚਾਹੀਦਾ ਕਿ ਸਾਡਾ ਪੋਵਿੰਡ ਦੇ ਵਿੱਚ ਬੜਾ ਨਾਂ ਵਾ, ਅਤੇ ਹੈ ਕੁਛ ਨਹੀਂ ਪੱਲੇ ਨਾ ਉਹ ਕਾਗਜ਼ਾਂ ਦੇ ਵਿੱਚ ਨਾਂ ਵਾ, ਕਿਤੇ ਉਹਨਾਂ ਦਾ ਨਾਂ ਨਹੀਂ ਹੈਗਾ, ਸਿਰਫ ਵਿਖਾਵੇ ਵਾਸਤੇ ਇੱਥੇ ਬਣੇ ਆ। ਜਿਹੜੀ ਇਹਨਾਂ ਦੀ ਕਮੇਟੀ ਆ ਓਰੀਜਨਲ, ਉਹ ਪਰਿਵਾਰਕ ਮੈਂਬਰਾਂ ਦੀ ਕਮੇਟੀ ਆ। ਕੀ ਮੰਗ ਕਰਦੇ ਹੋ? ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜਾ ਗੁਰਦੁਆਰਾ ਵਾ ਇਸ ਕਮੇਟੀ ਦੇ ਹੱਥੋਂ ਨਿਕਲਣਾ ਚਾਹੀਦਾ ਜੀ। ਇਹ ਗਲਤ ਕੰਮ ਕਰ ਆਰ ਐਸ ਦੀਆਂ ਨੀਤੀਆਂ ਦੇ ਨਹੀਂ ਚੱਲ ਰਿਹਾ। ਮੈਂ ਕੱਲ੍ਹ ਵੀ ਕਰਨਲ ਸਾਹਿਬ ਨਾਲ ਪਰਸੋਂ ਮਿਲ ਕੇ ਆ, ਇੱਕ ਅੱਧਾ ਘੰਟਾ ਇਹਨਾਂ ਨਾਲ ਮੀਟਿੰਗ ਕੀਤੀ ਆ, ਕਿ ਇਕਬਾਲ ਸਿੰਘ ਜਿਹੜਾ ਆਰ ਐਸ ਐਸ ਦਾ ਬੰਦਾ ਵਾ, ਜੇ ਤੁਸੀਂ ਨਹੀਂ ਕਰਦੇ ਤਾਂ ਮੈਂ ਸਾਬਤ ਕਰੂੰਗਾ, ਮੇਰੇ ਨਾਲ ਬਹਿਸ ਕਰੋ। ਮੈਂ ਜੇ ਮੇਰੇ 2 ਸਾਲਾਂ ਦਾ ਜਵਾਬ ਦੇ ਦਿਓ ਤਾਂ ਮੈਂ ਹਾਰ ਮੰਨੂੰਗਾ। ਜਿਹੜਾ ਇਕਬਾਲ ਸਿੰਘ ਇੱਥੇ ਸੇਵਾ ਕਰਦਾ ਉਹ ਆਰ ਐਸ ਐਸ ਦਾ ਬੰਦਾ, ਉਹ ਜੇ ਇਹ ਕਹਿੰਦੇ ਵੀ ਉਹ ਸੇਵਾ ਕਰਦਾ ਉਹਨੂੰ ਸਨਮਾਨ ਦੇਣਾ ਸਾਡਾ ਫਰਜ਼ ਆ। ਮਹਾਂ ਸੇਵਾ ਤਾਂ ਫਿਰ ਆਰ ਐਸ ਐਸ ਆਪਦੀਆਂ ਗਤੀਵਿਧੀਆਂ ਅਨੁਸਾਰ ਕਰਾਉਂਦੀ, ਉਹ ਤਾਂ ਸਾਨੂੰ ਲੈ ਕੇ ਬਾਜੂਗੀ, ਸਾਡਾ ਨੁਕਸਾਨ ਕਰੀ ਸਿੱਖੀ ਦਾ ਘਾਣ ਹੋ ਰਿਹਾ। ਉਹ ਬੀਬੀਆਂ ਨੂੰ ਜਿਹੜਾ ਅੰਮ੍ਰਿਤ ਛਕਾਉਂਦਾ ਇਹ ਵੀ ਕਹਿੰਦਾ ਕਿ ਬੀਬੀਓ ਸ਼ਹਿਰਾ ਨਹੀਂ ਪਾਉਣਾ, ਤੁਸੀਂ ਜਿੰਨਾ ਮਰਜ਼ੀ ਮੇਕਅਪ ਕਰ ਸਕਦੇ, ਇਹ ਕਿਤੇ ਲਿਖਿਆ ਨਹੀਂ। ਪਰ ਕਿਹੜੇ ਗ੍ਰੰਥ 'ਚ ਲਿਖਿਆ, ਕਿਹੜਾ ਸਿੱਖ ਬੰਦਾ ਇਸ ਚੀਜ਼ ਨੂੰ ਕਹਿੰਦਾ, ਅਸੀਂ ਉਹ ਸਾਡੇ ਸਾਹਮਣੇ ਪੇਸ਼ ਕਰ, ਅਸੀਂ ਉਹਦਾ ਜਵਾਬ ਮੰਗਦੇ ਹਾਂ। ਤੁਹਾਡਾ ਬਾਬੇ ਜੀ ਬਾਬਾ ਜੀ ਨੇ ਅੰਮ੍ਰਿਤ ਛਕਿਆ, ਕੋਈ ਅੰਮ੍ਰਿਤ ਨਹੀਂ ਛਕਿਆ, ਜਿਹੜੇ ਕਮੇਟੀ ਪ੍ਰਧਾਨ ਨੇ ਜਿਹੜੇ ਕੈਪਟਨ ਸਿਮਰਨ ਸਿੰਘ ਜੀ ਆ, ਉਹਨਾਂ ਅੰਮ੍ਰਿਤ ਛਕਿਆ ਨਹੀਂ ਛਕਿਆ ਜੀ, ਉਹਨਾਂ ਬਿਲਕੁਲ ਅੰਮ੍ਰਿਤ ਛਕਿਆ। ਪੂਰੀ ਚੋਟੀ ਦੀ ਪੀਂਦੇ ਮਹਿੰਗੀ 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 ਜਿਹੜੀ ਵੀ ਚੀਜ਼ ਮਹਿੰਗੀ, ਖਾਣਾ ਪੀਣਾ ਉਹਨਾਂ ਦਾ, ਕਮੇਟੀ ਭੰਗ ਹੋਣੀ ਚਾਹੀਦੀ ਆ, ਸਾਫ਼ ਸੁਥਰੇ ਹੋਣੇ ਚਾਹੀਦੇ ਆ ਬੰਦੇ, ਜਿਨ੍ਹਾਂ ਦਾੜਾ ਪ੍ਰਕਾਸ਼ ਹੋਏ। ਚਲੋ ਮੈਂ ਵੀ ਕਤਲ ਕੀਤੇ ਆ, ਗਲਤੀ ਦਾ ਭਾਗੀਦਾਰ ਆ। ਕੀ ਨਾਂ ਜੀ ਤੁਹਾਡਾ? ਮੇਰਾ ਨਾਂ ਗੁਰਪਿੰਦਰ ਆ, ਉਦਾਂ ਪਿੰਡ 'ਚ ਮੈਨੂੰ ਕਾਲਾ ਕਹਿੰਦੇ ਆ। ਪਿੰਡ ਕਿਹੜਾ ਜੀ? ਪਿੰਡ ਮੇਰਾ ਪਹੂ ਪਿੰਡ ਆ। ਜੋ ਇਹਨਾਂ ਕੱਲ੍ਹ ਕਰਤੂਤ ਕੀਤੀਆਂ ਨਾ, ਬਹੁਤ ਮਾੜੀ ਕੀਤੀ ਇਹਨਾਂ, ਇਹ ਗੱਲ ਦੀ ਸ਼ਰਮ ਆਉਂਦੀ ਸਾਨੂੰ। ਅਸੀਂ ਪਹੂ ਪਿੰਡ ਦੇ ਨਿਵਾਸੀ ਹੋ ਗਏ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਇਹਨਾਂ ਇਹ ਕਰਤੂਤ ਕੀਤੀ ਉਹਦੇ ਵੱਲੋਂ ਅਸੀਂ ਹੱਥ ਜੋੜ ਕੇ ਮਾਫ਼ੀ ਮੰਗਦੇ ਹਾਂ, ਸਾਨੂੰ ਮਾਫ਼ ਕੀਤਾ ਜਾਵੇ। ਪਰ ਸਾਡੇ ਪਿੰਡ ਦੀ ਕਮੇਟੀ ਬਦਲੀ ਹੋਣੀ ਚਾਹੀਦੀ ਆ। ਚੋਣਵੇਂ ਮੁਖੀ ਆ,
ਸੰਤ ਜਰਨੈਲ ਸਿੰਘ ਪਿੰਡਰਾਲੇ। ਦੇਖੋ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਜਿਹੜਾ ਜਨਮ ਦਿਹਾੜਾ ਪੋਹ ਪਿੰਡ ਵਿਖੇ ਮਨਾਇਆ ਜਾ ਰਿਹਾ ਸੀ। ਉਸ ਸੰਬੰਧੀ ਜਿਹੜੀਆਂ ਸੰਗਤਾਂ ਨੇ ਪੰਜਾਬ ਭਰ ਤੋਂ ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ ਆਪਣੀਆਂ ਆਸ ਮੁਰਾਦਾਂ ਪੂਰੀਆਂ ਕਰਨ ਵਾਸਤੇ ਆਉਂਦੀ ਹੈ। ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਉਣ ਤੋਂ ਲੈ ਕੇ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਅਤੇ ਪ੍ਰਬੰਧਕ ਕਮੇਟੀ ਦੁਆਰਾ 26 ਤਰੀਕ ਨੂੰ ਕਰ ਦਿੱਤਾ ਗਿਆ ਸੀ। 27 ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਉਸੇ ਰੋਸ ਵਜੋਂ ਅੱਜ 28 ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ, ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸੰਬੰਧ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਜਿਹੜੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਫਾਕ ਨਾਲ ਲੈ ਲਿਆ ਸੀ ਅਤੇ ਜਿਹੜੀ ਮੰਗ ਪੱਤਰ ਦੇਣ ਵਾਲੀ ਆ ਪਾਰਟੀ ਆ ਉਹਨਾਂ ਨੂੰ ਭਰੋਸਾ ਵੀ ਦਿੱਤਾ ਸੀ ਵੀ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਅਤੇ ਇਹਦੇ 'ਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ। ਅਤੇ ਦੋਵਾਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤਾਂ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ ਮੁੱਖ ਨੇ ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤਾਂ ਕੁਝ ਸ਼ਰਾਰਤੀ ਬੰਦਿਆਂ ਵਿਅਕਤੀਆਂ ਵੱਲੋਂ ਉਹਨਾਂ 'ਤੇ ਹਮਲਾ ਕੀਤਾ ਗਿਆ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਅਤੇ ਸੇਫ ਕਰਕੇ ਅਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸਮਕਸ ਦੌਰਾਨ ਦੋਵੇਂ ਤਰ੍ਹਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ ਜਿਹੜੀ ਅੰਡਰ ਟ੍ਰੀਟਮੈਂਟ ਨੇ। ਅਤੇ ਇਸ ਮੁਤਲਕ ਵੈਸੇ ਤਾਂ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ ਕਿਉਂਕਿ ਧਾਰਮਿਕ ਵਿਸ਼ਾ ਆ ਅਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ ਅਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ੍ਹ ਦੀ ਤਰੀਕ ਰੱਖੀ ਆ। ਇਨ ਬਿਟਵੀਨ ਜਿਹੜੇ ਵਿਅਕਤੀ ਵੀ ਉਹ ਟ੍ਰੀਟਮੈਂਟ ਕਰਾ ਰਹੇ ਨੇ, ਜੇਕਰ ਕੋਈ ਮੈਡੀਕਲ ਆਊਗਾ ਜੇ ਰਾਜੀਨਾਮਾ ਨਹੀਂ ਮੁੱਕਦਾ ਤਾਂ ਉਹਦੇ ਮੁਤਾਬਕ ਜਿਹੜੀ ਇਹ ਯੋਗ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਦੇਖੋ ਇਹ ਪੁਲਿਸ ਦੇ ਉੱਤੇ ਹਮਲਾ ਨਹੀਂ, ਬੇਸਿਕਲੀ ਜਦੋਂ ਇੱਕ ਝਗੜਾ ਹੋਣ ਡਿਆ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਹੈ ਅਤੇ ਸੱਟਾਂ ਲੱਗਣੀਆਂ ਵਾਜਿਬ ਨੇ। ਮਤਲਬ ਕਿ ਮੈਂ ਇਹਦੇ 'ਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ, ਪਰ ਉੱਥੇ ਮੈਂ ਇਹਨਾਂ ਦੀ ਤਾਰੀਫ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ ਆ ਜਾਂ ਜਿਹੜੀ ਕਸਮਕਸ਼ ਆ ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਰਟ ਆਊਟ ਕੀਤਾ। ਇਹਦੇ ਵਿੱਚ ਦੇਖੋ ਅਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ 'ਤੇ ਤਾਂ ਨਹੀਂ ਹੈਗੀ। ਇੱਕ ਪਾਸੋਂ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ, ਦੂਜੇ ਪਾਸੋਂ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ ਜਿਹੜੇ ਟ੍ਰੀਟਮੈਂਟ ਕਰਾ ਰਹੇ ਨੇ।